Assalamualaikum guys, मैं हूं मोहम्मद नईम। तुम देख रहे हो मेरा YouTube अपना पंजाबी चैनल। मेरे चैनल तो खुश आमदीद। अगर मेरे चैनल पे वीडियो नवी वीडियो देख रहे हो तो मेरे चैनल जल्दी जल्दी सब्सक्राइब कर लो। आज मैं तुम्हें एक बहुत ही मज़ेदार एक चीज़ दिखाने जा रहा और तुम फिर अपना एक्सपीरियंस भी दसागा और अपन साड़िया जी गलतियां होंगे ने वह भी तुम मैं जानि कि तजर्बा जानि कि नाल शेयर करा। जल्दी जल्दी चैनल सबसक्राइब कर लो और घर पहुँच के मैं इंशाल्लाह तुम जो है ना चीज़ के बारे दसना। क्योंकि मैं एक चीज़ मंगवाई सी तो मैं घर नहीं सा है, मैं आउट ऑफ सिटी सा यानी कि शहर तो बाहर गया हुआ मैं। फिर जो डिलीवरी मैन आया सी उन्होंने कॉल करके मैं अपने दोस्त के कोल चीज़ मंचवाती सी। दोस्त ने भी कॉल करने उन्होंने बुलाने और फिर तुम्हें तो चीज़ दिखाने और कितने गलतियां होंगे ने साड़िया अपन मिसटेक भी कुछ होंगे ने बारे भी डिस्कस करने। चलो फिर आ जा मेरे फिर डाटा वगैरह जो करना कन्वर्ट वो भी कर लिए फिर। चलो मैं आ रहा दो मिनट जो मैं इतने आया से अबू के कपड़े देने वास्ते गल नंबर चार जी बाबा जी ने नमाज पढ़ते होंगे अबू जी के नाल ना। अच्छा अच्छा दराज चीजां कुछ कहिंदे ने कि नहीं सही हुंदियां, कुछ कहिंदे ने कि भी सही हुंदियां। दोस्त नूं बुलाया हमसाया अकबर अली जट साहब, देखदे आं खोल के वेखदे आं कि किस तरह जो असीं मंगवाया ओही चीज निकलदी है कि जां कोई होर चीज। वाह तकरीबन लग तो हो ही रहा जी जो असी मंगवाया, बाकी इन पा के चेक करके फिर तुम दिखाने मुकम्मल फिर ये फिटिंग है ठीक है वायलट तरह ठीक है। इसका यह फायदा है ना कि भी ये मतलब तुम अलहदा तो वायलट नहीं रखना पेगा, वायलट लहदा संभालो मोबाइल लहदा हूँ दोनों चीज़ा कट्ठिया एक चीज़ नहीं मतलब समझ। इस तरह मतलब रख के थोड़ा पिछे कट के चलो इन पा के फिर वेने चेक करने। मतलब डोरी पा के हाथ च मतलब कई हाथ च नहीं फड़ सकते वैसे उंगल च डोरी पा के लमकाई रखो हाथ कलाई दे विच पा लो। कितनी अमाउंट आई ये 17,000 दो सॉरी 1702 रुपया दे यानी कि ना डिलीवरी चार्ज हर चीज पा के 1702 रुपया समझ 1700 दे 1700 च पे गया। हां और मैं देख रहा था राती कि भी आया भी चैनल दे विच हो ना देख समझ रहे हो ठीक हो गया। इस वास्ते इदी कहंदे को 10-15 दिन लग जांदे। हां ए मैं तकरीबन मेरे कोले ठीक बेहतर 19 तारीख नु बुक कीता सी ते मेरे ने कहा सी भी 4 तो 12 तारीख तक लगे फिर इन्होंने 2 दिन एडवांस पहुंचा दता। ठीक हां जी देखो अच्छा फिंगरप्रिंट भी लग सकदा इथों। एक चीज़ होंगी एक लड़के ने पहले एक होर नेम उन्हें मंगवाया सी वो कहंदा सी मैं इस तरह नु उल्टा करदा हां ना अगर अल्लाह ना करे को गिरदा वा सपोर्ट आ इसदी अगर गिरेगा ना गिरेगा और इदी जड़ी ए सपोर्ट आ ना इतना हार्ड आ कि तुहानू हुण निकलेगा भी बहुत मुश्किल निकलेगा भी बहुत मुश्किल ਇੱਕ ਤੇ ਜਿਹੜੀ ਆ ਜਿਹੜੀ ਚੀਜ਼ ਹੈ ਨਾ ਆ ਵਾਲੀ ਹਾਂਜੀ ਹਾਂਜੀ ਚਲੋ ਇਹਦੇ ਚ ਤੁਸੀਂ ਆਪਣਾ ਏਟੀਐਮ ਕਾਰਡ ਪਾ ਲਓ ਸ਼ਨਾਖਤੀ ਕਾਰਡ
ਪਾ ਲਓ ਇੱਥੇ ਤੁਸੀਂ ਆਪਣੇ ਪੈਸੇ ਵਗੈਰਾ ਪਾ ਲਓ ਜੀ ਜੀ ਤੁਹਾਨੂੰ ਲਹਿਦਾ ਮਤਲਬ ਜਿਹੜੀ ਨਾ ਉਹ ਨਹੀਂ ਕਰਨਾ ਪਏਗਾ ਬਟਵਾ ਵੈਲਟ ਨਹੀਂ ਲਹਿਦਾ ਸੰਭਾਲਣਾ ਪੈਂਦਾ ਨਾਲੇ ਫਿਰ ਜਿਹੜੀ ਮੇਨ ਚੀਜ਼ ਇਹ ਸੀ ਕਿ ਮੈਂ ਕਿਹਾ ਯਾਰ ਮੋਬਾਈਲ ਨਹੀਂ ਹੋਣਗੀਆਂ ਸੇਫਟੀ ਵਾਸਤੇ ਇਹ ਚੀਜ਼ ਜਦੋਂ ਇੱਥੇ ਇੰਝ ਆ ਜਾਂਦੀ ਹੈ ਨਾ ਖੁਦਾ ਨਾ ਵਾਸਤਾ ਮੋਬਾਈਲ ਗਿਰ ਵੀ ਜਾਂਦਾ ਇਸ ਤਰ੍ਹਾਂ ਵੀ ਗਿਰੇ ਤੇ ਕਮ ਕਮ ਸਕਰੀਨ ਨੂੰ ਜ਼ਿਆਦਾ ਜਲਦੀ ਯਾਨੀ ਕਿ ਉਹ ਨਹੀਂ ਪਹੁੰਚੇਗਾ ਨੁਕਸਾਨ ਨਹੀਂ ਪਹੁੰਚੇਗਾ ਨੁਕਸਾਨ ਨਹੀਂ ਪਹੁੰਚੇਗਾ ਬਿਲਕੁਲ ਮੈਂ ਕਿਹਾ ਚਲੋ ਲੇਕਿਨ ਮੈਸੀ ਤੇ ਜਿਹੜੀ ਚੀਜ਼ ਮੰਗਵਾਈ ਹੈ ਨਾ ਸਾਨੂੰ ਤੇ ਗਾਇਸ ਪਰਫੈਕਟ ਮਿਲੀ ਹੈ ਇੱਕ ਦੋ ਮੇਰੇ ਦੋਸਤਾਂ ਨੇ ਮੰਗਵਾਈ ਉਹਨਾਂ ਨੂੰ ਸਹੀ ਮਿਲੀ ਇੱਕ ਦੋ ਦੋਸਤਾਂ ਨੂੰ ਸਹੀ ਨਹੀਂ ਵੀ ਮਿਲੀ ਮਤਲਬ ਉਹ ਆਰਡਰ ਦੇ ਦਿੰਦੇ ਨੇ ਕੁਛ ਲੇਕਿਨ ਚੀਜ਼ ਕੁਛ ਆ ਜਾਂਦੀ ਲੇਕਿਨ ਮੈਂ ਜਿਹੜਾ ਕਲਰ ਮਤਲਬ ਮੰਗਵਾਇਆ ਇਸ ਦਾ ਨਾ ਇੱਕ ਹੋਰ ਚੀਜ਼ ਵੀ ਹੈ ਕਿ ਜਦੋਂ ਅਸੀਂ ਮਤਲਬ ਸਿਲੈਕਸ਼ਨ ਕਰੀ ਦੀ ਨਾ ਉਸ ਟਾਈਮ ਸਾਡਾ ਬਹੁਤ ਮੇਨ ਕਿਰਦਾਰ ਹੁੰਦਾ ਕਿ ਸਾਨੂੰ ਦੇਖਣਾ ਚਾਹੀਦਾ ਕਿ ਵੀ ਅਸੀਂ ਮਤਲਬ ਜੋ ਚੀਜ਼ ਅਸੀਂ ਮੰਗਵਾ ਰਹੇ ਹਾਂ ਅਸੀਂ ਸਿਲੈਕਟ ਵੀ ਉਹੀ ਕਰ ਰਹੇ ਹਾਂ ਕਿ ਨਹੀਂ ਮੈਂ ਜਦੋਂ ਨਵੇਂ ਨਵੇਂ ਦਰਾਜ਼ ਐਪਲੀਕੇਸ਼ਨ ਇੰਸਟਾਲ ਕੀਤੀ ਨਾ ਤੇ ਇੱਥੇ ਮਿਲ ਰਹੀ ਸੀ ਇੱਕ ਨਾ 139-141 ਰੁਪਏ ਦੇ ਵਿੱਚ ਨਾ ਘੜੀ ਮਿਲ ਰਹੀ ਹੋਵੇ ਮੈਂ ਕਿਹਾ ਜ਼ਬਰਦਸਤ ਯਾਰ ਮੋੜੀ ਲੱਗ ਗਈ 140 ਰੁਪਏ ਦੇ ਵਿੱਚ ਘੜੀ ਮਿਲ ਰਹੀ ਉਹ ਜਿਹੜੇ ਲੜਕੇ ਆਲਰੇਡੀ ਪਹਿਲੇ ਯੂਜ਼ ਕਰ ਰਹੇ ਸੀ ਮੈਂ ਉਹਨਾਂ ਨਾਲ ਗੱਲ ਕੀਤੀ ਮੈਂ ਕਿਹਾ ਯਾਰ ਇਸ ਤਰ੍ਹਾਂ ਮੈਂ ਇਹਨੂੰ ਨਾ ਦਰਾਜ਼ ਦਾ ਤਰੀਕਾਕਾਰ ਸਮਝਾਓ ਵੀ ਕਿਸ ਤਰ੍ਹਾਂ ਆਰਡਰ ਬੁੱਕ ਕਰਨਾ ਹੁੰਦਾ ਜਦੋਂ ਉਹਨਾਂ ਦੇਖਿਆ ਤਾਂ ਮੇਰੇ ਕੋਲ ਪਕੜ ਕੇ ਕਹਿੰਦੇ ਕੀ ਚੀਜ਼ ਮੰਗਵਾਉਣ ਲੱਗਾ ਮੈਂ ਕਿਹਾ ਘੜੀ ਉਹ ਦੇਖ ਕੇ ਕਹਿੰਦੇ ਕਿ ਭਾਈ ਥੱਲੇ ਡਿਟੇਲ 'ਚ ਜਾ ਕੇ ਦੇਖੋ ਇਹ ਘੜੀ ਨਹੀਂ ਹੈ ਘੜੀ ਤੇ ਬੈਲਟ ਨੇ ਅਤੇ ਉਹ ਫਿਰ ਮੈਨੂੰ ਸਮਝ ਆਈ ਕਿ ਇਸ ਤਰ੍ਹਾਂ ਮਤਲਬ ਨਾ ਸਾਡੀਆਂ ਆਪਣੀਆਂ ਵੀ ਕੁਛ ਗਲਤੀਆਂ ਹੁੰਦੀਆਂ ਨੇ ਜਿਹਦੀ ਵਜ੍ਹਾ ਤੋਂ ਚੀਜ਼ ਗਲਤੀ ਵੀ ਹੋ ਜਾਂਦੀ ਮੈਂ ਤਾਂ ਖੈਰ ਪਹਿਲੀ ਦਫ਼ਾ ਚੀਜ਼ ਮੰਗਵਾਈ ਹੈ ਅਤੇ ਬਿਲਕੁਲ ਠੀਕ ਆ ਗਈ ਹੁਣ ਮੈਂ ਪਾਊਚ ਮੰਗਵਾਇਆ ਅਤੇ ਇਹ ਹੁਣ 600 ਰੁਪਏ ਤੋਂ ਲੱਗ ਕੇ 5000 ਰੁਪਏ ਤੱਕ ਹੈ ਮੁਖਤਲਿਫ ਕਲਰ ਮੁਖਤਲਿਫ ਕੁਆਲਿਟੀ ਉਸ ਹਿਸਾਬ ਨਾਲ ਅਤੇ ਉਹ ਸਾਨੂੰ ਮਤਲਬ ਨਾ ਡਿਟੇਲ 'ਚ ਜਾ ਕੇ ਹਰ ਚੀਜ਼ ਦੇਖਣੀ ਚਾਹੀਦੀ ਹੈ ਕਿ ਵੀ ਅਸੀਂ ਕਲਰ ਕਿਹੜਾ ਮੰਗਵਾਉਣਾ ਉਸ ਕਲਰ ਦੇ ਉੱਤੇ ਵੀ ਸਿਲੈਕਟ ਕਰਨਾ ਚਾਹੀਦਾ ਕੁਆਲਿਟੀ ਕਿਹੜੀ ਮੰਗਵਾਉਣੀ ਉਹਦੇ ਉੱਤੇ ਵੀ ਸਿਲੈਕਟ ਕਰਨਾ ਚਾਹੀਦਾ ਅਤੇ ਬਾਅਦ ਔਕਾਤ ਹੋ ਜਾਂਦਾ ਮੇਰੇ ਇੱਕ ਦੋਸਤ ਨੇ ਉਹ ਆਲਰੇਡੀ ਇਹਨਾਂ ਤੋਂ ਮੰਗਵਾ ਰਹੇ ਨੇ ਚੀਜ਼ਾਂ ਬੜੇ ਅਰਸਾ ਤਰਾਸ ਤੋਂ ਉਹਨਾਂ ਦੇ ਨਾਲ ਕਦੀ ਵੀ ਇਸ ਤਰ੍ਹਾਂ ਦਾ ਮਸਲਾ ਨਹੀਂ ਬਣਿਆ ਇੱਕ ਦੋਸਤ ਹੈ ਉਹ ਕਹਿੰਦਾ ਕਿ ਜੀ ਮੈਂ 2-3 ਦਫ਼ਾ ਚੀਜ਼ਾਂ ਮੰਗਵਾਈਆਂ ਨੇ ਮੇਰੇ ਨਾਲ ਹਰ ਦਫ਼ਾ ਹੀ ਮਤਲਬ ਸਕੈਮ ਹੋ ਜਾਂਦਾ ਮੰਗਵਾਉਣਾ ਕੋਈ ਚੀਜ਼ ਆ ਕੋਈ ਚੀਜ਼ ਜਾਂਦੀ ਜਾਂ ਚੀਜ਼ ਉਹੀ ਆਏਗੀ ਲੇਕਿਨ ਕੁਆਲਿਟੀ 'ਚ ਫਰਕ ਹੋਏਗਾ ਹੁਣ ਇਹ ਵੱਲਾ ਆਲਮ ਕਿ ਵੀ ਉਹਦੀ ਸਿਲੈਕਸ਼ਨ ਦੇ ਵਿੱਚ ਕੋਈ ਮਸਲਾ ਬਣ ਜਾਂਦਾ ਕਿ ਜਾਂ ਅੱਗੋਂ ਹੀ ਕੋਈ ਸ਼ਾਇਦ ਐਪ ਵਾਲੇ ਜਿਹੜੇ ਨੇ ਉਹ ਕੋਈ ਪ੍ਰੋਬਲਮ ਕਰ ਦਿੰਦੇ ਆ ਅਤੇ ਲੇਕਿਨ ਮੇਨ ਚੀਜ਼ ਹੈ ਕਿ ਅਗਰ ਤੁਹਾਡਾ ਆਪਣਾ ਜ਼ਾਤੀ ਖੁਦ ਤੁਹਾਡਾ ਦਿਲ ਮੁਤਮਿਨ ਹੈ ਤਾਂ ਤੁਸੀਂ ਇਹ ਕੰਮ ਕਰੋ ਅਗਰ ਦਿਲ ਮੁਤਮਿਨ ਨਹੀਂ ਹੈ ਤਾਂ ਤੁਸੀਂ ਆਨਲਾਈਨ ਚੀਜ਼ ਨਾ ਮੰਗਵਾਓ ਉਹ ਵੀ ਕਲਰ ਵੀ ਉਹੀ ਆਇਆ ਕੁਆਲਿਟੀ ਜਿਹੜੀ ਮੰਗਵਾਈ ਕੁਆਲਿਟੀ ਵੀ ਉਹੀ ਆਈ ਬਾਕੀ ਹੋ ਸਕਦਾ ਕਿ ਫਰਾਡ ਵੀ ਹੋ ਜਾਂਦਾ ਹੋਵੇ ਸਕੈਮ ਵਗੈਰਾ ਹੁੰਦਾ ਹੋਵੇ ਲੇਕਿਨ ਮੈਨੂੰ ਤਾਂ ਬਹੁਤ ਪਿਆਰਾ ਲੱਗ ਰਿਹਾ ਅਤੇ ਤੁਸੀਂ ਦੱਸਣਾ ਕਿ ਮੇਰਾ ਮੋਬਾਈਲ ਦਾ ਕਵਰ ਤੁਹਾਨੂੰ ਕੈਸਾ ਲੱਗ ਰਿਹਾ ਮਾਸ਼ਾਅੱਲਾ ਬਿਲਕੁਲ ਵੀਡੀਓ ਅੱਛੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਹੋਰ ਦੋਸਤਾਂ ਨਾਲ ਸ਼ੇਅਰ ਕਰੋ ਇਸ ਚੀਜ਼ ਨੂੰ ਤਦ ਤੱਕ ਆਪਣਾ ਖਿਆਲ ਰੱਖੋ ਮਿਲਦੇ ਹਾਂ ਨੈਕਸਟ ਕਿਸੇ ਅੱਛੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼